सत श्री अकाल जी, स्वागत है डी फाइव चैनल पंजाबी देख रहे तमाम दर्शकों का। मैं इमरान खान लैके हाजिर हाँ पंजाब बुलेटिन। खबरों की शुरुआत तो पहला चोणवीं खबरों पर एक नज़र मार लें। अकाली भाजपा गठजोड़ टुटन तो बाद पंजाब सरगर्म हुई कांग्रेस। नवजोत सिंह सिद्धू नूं मनाउण की कोशिश च रुझे कांग्रेस के वड्डे आगू। पंजाब कांग्रेस के इंचार्ज हरीश रावत ने की नवजोत सिंह सिद्धू के नाल मुलाकात। यूथ कांग्रेस वालों लुधियाना के भाजपा दफ्तर के बाहर जोरदार प्रदर्शन करने तो बाद भाजपा दफ्तर से टंगया प्रधानमंत्री नरेंद्र मोदी का पुतला। मौके पर पुजी पुलिस ने हालात किए काबू। महात्मा गांधी की 151वीं और लाल बहादुर शास्त्री की 116वीं जयंती से प्रधानमंत्री नरेंद्र मोदी और राष्ट्रपति ने दी श्रद्धांजलि। देशवासियों को की उन्होंने सिद्धांतों से चलने के लिए संकल्प की अपील। अते कांग्रेस सरप्रस्त सोनिया गांधी ने केंद्र से बोलिया हमला। कहा अज देश का किसान ते मजदूर खेती विरोधी काले कानूनों खिलाफ सड़कों से उतर लई मजबूर। मोदी सरकार अन्नदाता नूं रुआ रही है खून दे हंजू। हुण खबरां विस्तार दे नाल। अकाली भाजपा गठजोड़ टुटण तो बाद हुण कांग्रेस के वड्डे आगू नवजोत सिंह सिद्धू नूं मनाउण की कोशिश कर रहे हैं। नवजोत सिंह सिद्धू नूं मनाउण दे लई पंजाब कांग्रेस के इंचार्ज हरीश रावत अमृतसर विखे सिद्धू के घर पहुंचे। मुलाकात तो बाद रावत ने दसिया कि सिद्धू पार्टी की सूबा इकाई हर प्रोग्राम दे विच शामिल होंगे अते तीन दिन के राहुल गांधी के प्रदर्शन दौरान भी उन्हां दे नाल ही रहेंगे। कांग्रेस पार्टी वालों पंजाब के सबका कैबिनेट मंत्री नवजोत सिंह सिद्धू मनाउण दीआं लगातार कोशिशां जारी ने। इस दे मद्देनज़र पंजाब कांग्रेस के इंचार्ज हरीश रावत अमृतसर विखे नवजोत सिंह सिद्धू के घर पहुंचे अते देर रात नवजोत सिंह सिद्धू के नाल करीब डेढ़ घंटा मुलाकात भी की गई है। मुलाकात तो बाद हरीश रावत ने यह दावा किया कि नवजोत सिंह सिद्धू आने वाले पार्टी के प्रोग्रामों में जरूर शामिल होंगे। पार्टी के लिए बातचीत की यार, मोबाइल किसान आंदोलन पर भी बातचीत की और किसान आंदोलन के जो राष्ट्रीय स्तर पर चल रहा है उसमें उस पर भी हमारी बहुत सारी बातचीत हमारी और नवजोत सिंह सिद्धू जी के बीच में हुई। मैंने जैसा पहले भी कहा था कि पार्टी के लिए वो हर स्तर पर महत्वपूर्ण हैं, उनकी सेवाओं का और उनके समय का उनकी क्षमता का पार्टी भरपूर। वो एक धार्मिक प्रवृत्ति के व्यक्ति हैं और पूजा आराधना बड़ी विश्वास मैं भी करता हूँ। तो ऐसे कभी अपनी व्यक्तिगत साधना के लिए व्यक्ति यदि किसी कुछ कार्यक्रमों में नहीं जा रहा है इसका अर्थ ये नहीं तो किसी कार्यक्रम में नहीं जा रहे। अभी जब किसानों की कॉल आई तो किसानों के साथ राहुल गांधी का राहुल गांधी के मार्च में सिद्धू साहब जाएंगे, सिद्धू साहब जाएंगे उसमें राहुल गांधी जी जो पंजाब गए हैं क्यों नहीं जाएंगे? राहुल गांधी जी हम सबके नेता है और मैं खुद लेकर भी जाऊँगा। नहीं, सिद्धू साहब जाएंगे वहाँ पर? मैंने कहा जो है वो जरूर जाएंगे, मुझे पूरा भरोसा हो जाएगा। कैप्टन अमरिंदर सिंह के साथ जो पिछले लंबे समय से विवाद चल रहा है नवजोत सिंह सिद्धू का, उसके ऊपर आप क्या कहना है? आप प्रभारी हैं, आपको बहुत बड़ी जिम्मेवारी मिली है और आप एक कार्यकर्ता के तौर पर भी जाने जाते हैं। दोनों जो है बड़े और छोटे प्राय है, जैसे आपस में बैठेंगे तो सब चीजों का समाधान निकल आएगा। हालांकि लंबे समय तक चुप्पी साधन तो बाद नवजोत सिंह सिद्धू नवे खेतीबाड़ी कानूनों के विरोध में मैदान में जरूर उतरे पर उन्हों का प्रदर्शन पार्टी नालों बिल्कुल हटके रहा। इस विचाले जो राहुल गांधी ने खेतीबाड़ी कानूनों लैके पंजाब तीन प्रदर्शन करन दा ऐलान कीता सी तां सियासी हलकियां विच सब तो वड्डा सवाल यह बन गया कि नवजोत सिंह सिद्धू राहुल गांधी दे नाल नज़र आउणगे या फिर नहीं। अते इस दे नाल ही यह भी सवाल खड़े हो गए कि नवजोत सिंह सिद्धू मुख्यमंत्री कैप्टन अमरिंदर सिंह दे नाल इक्को मंच सांझा कर पाउणगे या फिर नहीं। इन्हां तमाम सवालों का जवाब जानन दे लई अते सिद्धू दे मन विच की चल रहा है यह सब पता करन दे लई पार्टी हाईकमान ने हरीश रावत नूं यह जिम्मा सौंपिया सी। हरीश रावत ने कहा है कि नवजोत सिंह सिद्धू दे नाल उन्हां दी मुलाकात काफ़ी वधिया साबित हुई है अते वो पार्टी की सूबा इकाई के हर प्रोग्राम च शामिल होणगे अते तीन दिनों के राहुल गांधी के प्रदर्शन दौरान भी वो उन्हां दे नाल ही रहणगे। अमृतसर तो सुखचैन सिंह की रिपोर्ट। जिथे किसानों वालों खेती एक्ट के विरोध के विच रेल रोको अंदोलन शुरू किया गया उत्थे ही श्रोमणी अकाली दल वालों आर्डीनेसा के विरोध के विच किसान मार्च कढ़िया गया। उधर यूथ कांग्रेस वालों लुधियाना के भाजपा दफ्तर के बाहर जम के प्रदर्शन किया गया अते प्रधानमंत्री नरेंद्र मोदी का पुतला फूकया गया ते पुतला फूकण तो बाद भाजपा दफ्तर के बाहर टंग दिता जिस तों बाद मौके पर भारी पुलिस की तैनाती हुई।
ਤੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਤਾਂ ਨੂੰ ਕਾਬੂ ਦੇ ਵਿੱਚ ਕਰ ਲਿਆ। ਲੁਧਿਆਣਾ ਵਿਖੇ ਯੂਥ ਕਾਂਗਰਸ ਵੱਲੋਂ ਜ਼ਿਲ੍ਹਾ ਪ੍ਰਧਾਨ ਯੋਗੇਸ਼ ਹਾਂਡਾ ਦੀ ਅਗਵਾਈ ਵਿੱਚ ਭਾਜਪਾ ਦੇ ਦਫ਼ਤਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਟੰਗ ਦਿੱਤਾ ਗਿਆ। ਇਸ ਦੌਰਾਨ ਯੂਥ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਯੋਗੇਸ਼ ਹਾਂਡਾ ਨੇ ਕਿਹਾ ਕਿ ਯੂਥ ਕਾਂਗਰਸ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਭਾਜਪਾ ਦੇ ਦਫ਼ਤਰਾਂ ਦਾ ਘਿਰਾਓ ਕੀਤਾ ਗਿਆ। ਉਹਨਾਂ ਕਿਹਾ ਕਿ ਸਾਡੇ ਪੰਜਾਬ ਦੇ ਯੂਥ ਕਾਂਗਰਸ ਪ੍ਰਧਾਨ ਵੱਲੋਂ ਬੀਤੇ ਦਿਨ ਦਿੱਲੀ ਦੇ ਵਿੱਚ ਵੀ ਪ੍ਰਦਰਸ਼ਨ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਅਕਾਲੀ ਦਲ ਧਰਨੇ ਲਾ ਕੇ ਹੁਣ ਸਿਰਫ ਡਰਾਮੇ ਕਰ ਰਿਹਾ, ਜਦੋਂ ਕਿ ਕਾਂਗਰਸ ਸ਼ੁਰੂ ਤੋਂ ਹੀ ਕਿਸਾਨਾਂ ਦੇ ਨਾਲ ਹੈ। ਉਹਨਾਂ ਕਿਹਾ ਕਿ ਅੱਜ ਭਾਜਪਾ ਦੇ ਦਫ਼ਤਰ ਦਾ ਘਿਰਾਓ ਕਰਕੇ ਪ੍ਰਧਾਨ ਮੰਤਰੀ ਮੋਦੀ ਦਾ ਪੁਤਲਾ ਦਫ਼ਤਰ ਦੇ ਬਾਹਰ ਟੰਗਿਆ ਗਿਆ। ਨਰਿੰਦਰ ਮੋਦੀ ਦੀ ਜਿਹੜੀ ਗੂੰਗੀ ਬੈਰੀ ਸਰਕਾਰ, ਜਿਹੜੀ ਤਾਨਾਸ਼ਾਹ ਸਰਕਾਰ, ਹਰ ਕਿਸਾਨ ਦੇ ਵਿਰੋਧੀ ਸਰਕਾਰ, ਬੇਟੀ ਵਿਰੋਧੀ ਸਰਕਾਰ, ਜਿੰਨੇ ਵਪਾਰੀ ਵਿਰੋਧੀ ਸਰਕਾਰ, ਜਿੰਨੀ ਦੇਰ ਤੱਕ ਪ੍ਰੋਟੈਸਟ, ਜਿੰਨੀ ਦੇਰ ਤੱਕ ਸੜਕਾਂ 'ਤੇ ਸੰਘਰਸ਼ ਤੇਜ਼ ਨਹੀਂ ਹੁੰਦਾ, ਉਨੀ ਦੇਰ ਤੱਕ ਨਰਿੰਦਰ ਮੋਦੀ ਦੀ ਜਿਹੜੀ ਗੂੰਗੀ ਪੈਰੀ ਸਰਕਾਰ ਦੇ ਕੰਨ 'ਤੇ ਜੂ ਨਹੀਂ ਸਰਕਦੀ। ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਸਾਡੇ ਪੰਜਾਬ ਯੂਥ ਕਾਂਗਰਸ ਦੇ ਜਿਹੜੇ ਪ੍ਰਧਾਨ ਬਰਿੰਦਰ ਸਿੰਘ ਢਿੱਲੋਂ ਜੀ ਨੇ ਇੰਡੀਆ ਗੇਟ 'ਤੇ ਜਾ ਕੇ ਟਰੈਕਟਰ ਨੂੰ ਸਾੜਿਆ, ਅਤੇ ਨਰਿੰਦਰ ਮੋਦੀ ਦੀ ਜਿਹੜੀ ਗੂੰਗੀ ਪੈਰੀ ਸਰਕਾਰ ਉਹ ਸਾਰੀ ਜਾਗ ਉੱਠੀ, ਉਹਨਾਂ ਦੀਆਂ ਜੜ੍ਹਾਂ ਹਿੱਲ ਗਈਆਂ ਕਿ ਰਾਜਧਾਨੀ ਦੇ ਵਿੱਚ ਆ ਕੇ ਇਹ ਕੰਮ। ਸੋ ਨਰਿੰਦਰ ਮੋਦੀ ਸਰਕਾਰ ਜਿੰਨੀ ਦੇਰ ਤੱਕ ਇਹ ਕਾਲਾ ਕਾਨੂੰਨ ਵਾਪਸ ਨਹੀਂ ਲੈਂਦੀ, ਯੂਥ ਕਾਂਗਰਸ, ਕਾਂਗਰਸ ਪਾਰਟੀ ਸੜਕਾਂ 'ਤੇ ਸੰਘਰਸ਼ ਇੱਦਾਂ ਹੀ ਤੇਜ਼ ਕਰੂਗੀ। ਜੇ ਸਾਨੂੰ ਜੇਲ੍ਹਾਂ ਭਰਨੀਆਂ ਪਈਆਂ, ਜੇਲ੍ਹਾਂ ਵੀ ਭਰਾਂਗੇ। ਜੇ ਸਾਡੇ 'ਤੇ ਤਸ਼ੱਦਦ ਕਰਨੀ ਸੀ, ਤਸ਼ੱਦਦ ਵੀ ਸਵਾਂਗੇ। ਉੱਧਰ ਦੂਜੇ ਪਾਸੇ ਮੌਕੇ 'ਤੇ ਮੌਜੂਦ ACP ਨੇ ਦੱਸਿਆ ਕਿ ਹਾਲਾਤ 'ਤੇ ਕਾਬੂ ਪਾ ਲਿਆ ਗਿਆ। ਉਹਨਾਂ ਕਿਹਾ ਕਿ ਯੂਥ ਕਾਂਗਰਸ ਵੱਲੋਂ ਧਰਨਾ ਦਿੱਤਾ ਗਿਆ। ਉੱਧਰ ਦਲਿਤ ਭਾਈਚਾਰੇ ਵੱਲੋਂ ਲੁਧਿਆਣਾ ਬੰਦ ਦੇ ਸੱਦੇ 'ਤੇ ਸਪੈਸ਼ਲ ਫੋਰਸ ਵੀ ਤੈਨਾਤ ਕੀਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਨਾ ਕੀਤਾ ਜਾ ਸਕੇ। ਸੁਰੱਖਿਆ ਦੇ ਸਖ਼ਤ ਪ੍ਰਬੰਧ ਨੇ ਉਡਾਣੇ ਕਿਸਾਨਾਂ ਦੇ ਹੱਕ ਵਿੱਚ ਕਾਂਗਰਸ ਵਾਲਿਆਂ ਨੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ, ਤਾਂ ਉਹ ਸ਼ਾਂਤਮਈ ਜਿਹੜਾ ਉਹ ਖਤਮ ਹੋ ਸਕੇ। ਨਹੀਂ, ਅੱਜ ਕਿਸਾਨ ਜਥੇਬੰਦੀਆਂ ਨੂੰ ਨਹੀਂ, ਅੱਜ ਜਿਹੜਾ ਖਜੂਰ ਸਾਹਿਬ ਬਰਾਦਰੀ ਵੱਲੋਂ ਵੀ ਸ਼ਹਿਰ ਦੇ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ, ਉਹਨਾਂ ਹਾਲਾਤਾਂ ਨੂੰ ਦੇਖਦਿਆਂ ਅੱਜ ਸਪੈਸ਼ਲ ਫੋਰਸ ਜਿਹੜੀ ਲਾਈ ਹੋਈ ਹੈ। ਇੱਕ ਪਾਸੇ ਕਿਸਾਨ ਰੇਲਵੇ ਟਰੈਕਾਂ 'ਤੇ ਅਣਮਿੱਥੇ ਸਮੇਂ ਲਈ ਧਰਨੇ ਲਗਾ ਕੇ ਬੈਠ ਕੇ ਖੇਤੀ ਕਾਨੂੰਨਾਂ ਨੂੰ ਰੱਦ ਕਰਾਉਣ ਦੀ ਮੰਗ ਕਰ ਰਹੇ ਨੇ, ਤਾਂ ਦੂਜੇ ਪਾਸੇ ਅਕਾਲੀ ਦਲ ਵੱਲੋਂ ਕਿਸਾਨ ਮਾਰਚ ਕੱਢ ਕੇ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕੀਤਾ ਜਾ ਰਿਹਾ, ਅਤੇ ਹੁਣ ਯੂਥ ਕਾਂਗਰਸ ਵੱਲੋਂ ਵੀ ਭਾਜਪਾ ਦੇ ਦਫ਼ਤਰ 'ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੁਤਲਾ ਟੰਗ ਕੇ ਵਿਰੋਧ ਜਤਾਇਆ ਗਿਆ। ਪਰ ਵੱਡਾ ਸਵਾਲ ਹੈ ਕਿ ਕੇਂਦਰ ਸਰਕਾਰ ਇਹਨਾਂ ਪ੍ਰਦਰਸ਼ਨਾਂ ਤੋਂ ਬਾਅਦ ਕੀ ਆਪਣਾ ਫੈਸਲਾ ਵਾਪਸ ਲਵੇਗੀ। ਲੁਧਿਆਣਾ ਤੋਂ ਰਜਿੰਦਰ ਅਰੋੜਾ ਦੀ ਰਿਪੋਰਟ। ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਅੱਜ 151ਵੀਂ ਜਯੰਤੀ ਮਨਾਈ ਜਾ ਰਹੀ ਹੈ। ਪੂਰਾ ਦੇਸ਼ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਨੂੰ ਯਾਦ ਕਰ ਰਿਹਾ। ਇਸ ਦੇ ਨਾਲ ਹੀ ਅੱਜ ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦੀ 116ਵੀਂ ਜਯੰਤੀ ਵੀ ਮਨਾਈ ਜਾ ਰਹੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੀ ਅੱਜ 151ਵੀਂ ਜਯੰਤੀ ਮਨਾਈ ਜਾ ਰਹੀ ਹੈ। ਪੂਰਾ ਦੇਸ਼ ਅੱਜ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਯਾਦ ਕਰ ਰਿਹਾ। ਇਸ ਦੇ ਨਾਲ ਹੀ ਅੱਜ ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦੀ 116ਵੀਂ ਜਯੰਤੀ ਵੀ ਹੈ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਰਾਸ਼ਟਰਪਤੀ ਰਾਮਨਾਥ ਕੋਵਿੰਦ ਸਮੇਤ ਕਈ ਹੋਰ ਆਗੂਆਂ ਨੇ ਰਾਜਘਾਟ ਪਹੁੰਚ ਕੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦਿੱਤੀ ਅਤੇ ਦੇਸ਼ ਵਾਸੀਆਂ ਨੂੰ ਉਹਨਾਂ ਦੇ ਸਿਧਾਂਤਾਂ 'ਤੇ ਚੱਲਣ ਦੇ ਲਈ ਸੰਕਲਪ ਲੈਣ ਦੀ ਅਪੀਲ ਵੀ ਕੀਤੀ। ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ, ਆਓ ਅਸੀਂ ਸਾਰੇ ਗਾਂਧੀ ਜਯੰਤੀ ਦੇ ਸ਼ੁਭ ਅਵਸਰ 'ਤੇ ਦੁਬਾਰਾ ਸੰਕਲਪ ਲਈਏ ਕਿ ਅਸੀਂ ਸੱਚਾਈ ਅਤੇ ਅਹਿੰਸਾ ਦੇ ਮਾਰਗ 'ਤੇ ਚੱਲਦਿਆਂ ਰਾਸ਼ਟਰ ਦੀ ਭਲਾਈ ਅਤੇ ਤਰੱਕੀ ਲਈ ਹਮੇਸ਼ਾ ਸਮਰਪਿਤ ਰਹਾਂਗੇ। ਖੁਸ਼ਹਾਲ ਮਜ਼ਬੂਤ ਭਾਰਤ ਦਾ ਨਿਰਮਾਣ ਕਰਕੇ ਗਾਂਧੀ ਦਾ ਸੁਪਨਾ ਸਾਕਾਰ ਕਰਾਂਗੇ। ਗਾਂਧੀ ਜਯੰਤੀ 'ਤੇ ਮੈਂ ਰਾਸ਼ਟਰਪਿਤਾ ਮਹਾਤਮਾ ਗਾਂਧੀ ਨੂੰ ਕੌਮ ਵੱਲੋਂ ਸ਼ਰਧਾਂਜਲੀ ਭੇਟ ਕਰਦਾ ਹਾਂ। ਉਹਨਾਂ ਦਾ ਸੱਚ, ਅਹਿੰਸਾ ਅਤੇ ਪਿਆਰ ਦਾ ਸੰਦੇਸ਼ ਸਮਾਜ ਵਿੱਚ ਸਦਭਾਵਨਾ ਅਤੇ ਸਦਭਾਵਨਾ ਦਾ ਸੰਚਾਰ ਕਰਕੇ ਪੂਰੇ ਵਿਸ਼ਵ ਦੀ ਭਲਾਈ ਲਈ ਰਾਹ ਪੱਧਰਾ ਕਰਦਾ ਹੈ। ਉਹ ਸਾਰੀ ਮਨੁੱਖਤਾ ਲਈ ਪ੍ਰੇਰਣਾ ਸਰੋਤ ਬਣੇ। ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦੀ ਜਯੰਤੀ 'ਤੇ ਉਹਨਾਂ ਨੂੰ ਯਾਦ ਭਰਿਆ ਸਲਾਮ ਵੀ ਕੀਤਾ। ਦੇਸ਼ ਭਰ ਦੇ ਵਿੱਚ ਰਾਸ਼ਟਰਪਿਤਾ ਮਹਾਤਮਾ ਗਾਂਧੀ ਅਤੇ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਦੀ ਜਯੰਤੀ ਮਨਾਈ ਜਾ ਰਹੀ ਹੈ। ਇਸ ਮੌਕੇ ਕਾਂਗਰਸ ਸਰਪ੍ਰਸਤ ਸੋਨੀਆ ਗਾਂਧੀ ਨੇ ਕਿਹਾ ਕਿ ਅੱਜ ਦੇਸ਼ ਦਾ ਕਿਸਾਨ ਅਤੇ ਖੇਤੀ ਕਰਨ ਵਾਲੇ ਮਜ਼ਦੂਰ ਖੇਤੀ ਵਿਰੋਧੀ 3 ਕਾਲੇ ਕਾਨੂੰਨਾਂ ਦੇ ਖਿਲਾਫ ਸੜਕਾਂ 'ਤੇ ਅੰਦੋਲਨ ਕਰ ਰਹੇ ਨੇ ਅਤੇ ਮੋਦੀ ਸਰਕਾਰ ਅੰਨਦਾਤਾ ਕਿਸਾਨ ਨੂੰ ਖੂਨ ਦੇ ਹੰਝੂ ਰੁਲਾ ਰਹੀ ਹੈ। ਮੇਰੇ ਪਿਆਰੇ ਕਾਂਗਰਸ ਕੇ ਸਾਥੀਓ, ਕਿਸਾਨ ਮਜ਼ਦੂਰ ਭਾਈਓ ਔਰ ਬਹਿਨ, ਆਜ ਕਿਸਾਨੋ, ਮਜ਼ਦੂਰੋ ਔਰ ਮਿਹਨਤ ਕਮਸ਼ੋ ਕੇ ਸਭਸੇ ਬੜਾ ਹਮਦਰਦ ਮਹਾਤਮਾ ਗਾਂਧੀ ਕੀ ਜਯੰਤੀ ਹੈ। ਗਾਂਧੀ ਜੀ ਕਹਿਤੇ ਥੇ ਕਿ ਭਾਰਤ ਕੀ ਆਤਮਾ, ਭਾਰਤ ਕੇ ਗਾਂਵ,
खेत और खलिहान में बसती है। आज जय जवान जय किसान का नारा देने वाले हमारे पूर्व प्रधानमंत्री श्री लाल बहादुर शास्त्री जी की जयंती भी है, लेकिन आज देश का किसान और खेत मजदूर कृषि विरोधी तीन काले कानूनों के खिलाफ सड़कों पर आंदोलन कर रहे हैं। अपना खून पसीना देकर देश के लिए अनाज उगाने वाले अन्नदाता किसान को मोदी सरकार खून के आंसू रुला रही है। कोरोना महामारी के दौरान हम सब ने सरकार से मांग की थी कि हर ज़रूरतमंद देशवासी को मुफ्त में अनाज मिलना चाहिए, तो क्या हमारे किसान भाइयों के बगैर ये संभव था कि हम करोड़ों लोगों के लिए दो वक्त के भोजन का प्रबंध कर सकते थे? आज देश के प्रधानमंत्री हमारे अन्नदाता किसानों पर घोर अन्याय कर रहे हैं, उनके साथ नाइंसाफी कर रहे हैं। जो किसानों के लिए कानून बनाए गए उनके बारे में उनसे सलाह मशविरा तक नहीं किया गया, बात तक नहीं की गई। यही नहीं, उनके हितों को नज़रअंदाज करके सिर्फ चंद दोस्तों से बात करके किसान विरोधी तीन काले कानून बना दिए गए। जब संसद में भी कानून बनाते वक्त किसान की आवाज़ नहीं सुनी गई तो वे अपनी बात शांतिपूर्वक रखने के लिए महात्मा गांधी जी के रास्ते पर चलते हुए मजबूरी में सड़कों पर आए। गल फरीदकोट की करते हैं। फरीदकोट पुलिस को उस वेले वड्डी सफलता मिली जदों फरीदकोट के CAI स्टाफ ने एक गुप्त सूचना के आधार से पनग्रेन अते FCI के सरकारी चौलों नाल भरे ट्रक समेत दो व्यक्तियों को काबू किया। पुलिस वालों ट्रक विचों 130 गट्टे चौल बरामद किए गए ते जिन्हों का वजन 65 क्विंटल दसिया जा रहा अते इन्हां चौलों की कीमत लगभग 1.5 लाख रुपए दसी जा रही है। ये तस्वीर फरीदकोट दियां ने जिथे CIA स्टाफ ने एक गुप्त सूचना के आधार से कार्रवाई करते हुए एक ट्रक को काबू किया। ट्रक के विच पुलिस ने 130 गट्टे चौल बरामद किए ने। इन चौलों का वजन लगभग 130 क्विंटल दसिया जा रहा है। पुलिस ने इस मामले के विच दो व्यक्तियों को काबू किया। पुलिस वालों इन मुलजमान अदालत में पेश करके रिमांड हासिल कर लिया जाएगा अते बरीकी दे नाल होर पूछगिछ की जाएगी। पुलिस नू इन्हां तो अहम खुलासे होने की भी वधेरे उम्मीद है। साढ़े मानयोग SSP साहब स्वर्णदीप सिंह जी उन्हां दी रहनुमाई हेठ कल असी साढ़े को इतलाह आई सी भी ऐं करके चोरी का माल जिहड़ा हैगा सरकारी गोडाउनां चों कढ के मंडी च ले जाया जा रहा है। उत्थे जाके चैक किया तो उत्थों एक ट्रक दे विचों 130 गट्टे चावलों के जिहड़े छाटी किए हुए चावल ने वो चावल बरामद होए। इन्हां दे नाल एक विनोद कुमार जिहड़ा खरीदार सीगा ते जिहड़े ने उत्थों चकाए सीगे अनोख सिंह हैगे ने उत्थे ये प्राइवेट कंपनी हैगी है रीको कमोडिटी इंडिया लिमिटेड उन्होंने अगे ठेका लिया होया पनग्रेन इंडिया तो ये जिहड़े चावल ने पनग्रेन ते FCI दे हैगे ने चावल ते उन्होंने गोडाउन चों जिहड़ा कि सादक रोड ते हैगा ये चोरी करके इन्होंने इत्थे ओपन मार्केट च ये वेच रहे सीगे। इहदे च दो दोषी फड़े गए ने ते इहदे च अगे तफतीश चल रही है। हो सकदा इस च सरकारी मुलाजम भी इनवॉल्व होण क्योंकि ये ठेका अगे प्राइवेट कंपनी नूं दित्ता होया है। पर जिहड़े गोडाउन हुंदे आ उह ते इक ताला पनग्रेन का लगता है तो एक ताला प्राइवेट कंपनी का लगता है। दोनों की मिली भुगत तो बिना यह काम हो नहीं सकता। फरीदकोट पुलिस वालों बड़ी मुश्तैदी के नाल इन्हां मुलजमान नूं काबू किया गया। जरूरत है पुलिस नूं इसे ही तरह मुश्तैदी के नाल काम करन दी ताजो अजिहियां वारदातां नूं रोकिया जा सके। फरीदकोट तो गुरजीत रमाना की रिपोर्ट। झोने के सीजन नूं ध्यान दे विच रखदिआं इस बार फिर झोने की कटाई करन वालिआं कंबाइनां अते SMM सिस्टम का होना जरूरी कर दिता गया, जिस दे विरोध विच किसानां अते कंबाइन मालकां वल्लों श्री मुक्तसर साहिब दे जिले दे डिप्टी कमिश्नर दफ्तर विखे रोस धरना दिता गया, जिस तों बाद डिप्टी कमिश्नर वल्लों धरना दे रहे किसानां दे नाल मुलाकात की गई। इस मौके किसानां अते कंबाइन मालकां ने दस्या
ਕਿਉਂਕਿ ਉਹ ਜਦੋਂ ਆਪਣੀ ਕੰਬਾਈਨਾਂ ਉੱਪਰ SMS ਸਿਸਟਮ ਲਗਾਉਂਦੇ ਨੇ ਤਾਂ ਕੰਬਾਈਨ ਦੀ ਵਾਢੀ ਦੀ ਸਮਰੱਥ ਘੱਟ ਜਾਂਦੀ ਹੈ ਜਿਸ ਦੇ ਕਾਰਨ ਵਾਢੀ ਕਰਵਾ ਰਹੇ ਕਿਸਾਨ ਦੀ ਝੋਨੇ ਦੀ ਫਸਲ ਨੁਕਸਾਨੀ ਜਾਂਦੀ ਹੈ ਇਸ ਲਈ ਉਹ ਆਪਣੀ ਕੰਬਾਈਨਾਂ ਦੇ ਉੱਤੇ SMM ਸਿਸਟਮ ਨਹੀਂ ਲਗਾ ਸਕਦੇ ਕਿਸਾਨਾਂ ਨੇ ਆਖਿਆ ਕਿ ਜਾਂ ਸਰਕਾਰ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦੇਵੇ ਜਾਂ ਫਿਰ ਕੰਬਾਈਨਾਂ ਲਈ ਲਾਜ਼ਮੀ ਕੀਤੇ ਗਏ SMM ਸਿਸਟਮ ਦੇ ਫੈਸਲੇ ਨੂੰ ਵਾਪਸ ਲਵੇ ਨਾਲ ਹੀ ਡਿਪਟੀ ਕਮਿਸ਼ਨਰ MK ਅਰਵਿੰਦ ਕੁਮਾਰ ਨੇ ਦੱਸਿਆ ਕਿ ਉਹਨਾਂ ਵੱਲੋਂ ਕਿਸਾਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ ਹੈ ਅਤੇ ਜਿਨ੍ਹਾਂ ਨੂੰ ਸਰਕਾਰ ਤੱਕ ਪਹੁੰਚਾਇਆ ਜਾਵੇਗਾ ਕਿਸਾਨਾਂ ਨੇ ਆਪਦਾ ਜਿਹੜਾ ਇਹ ਨਾਲ ਸਹਾਇਕ ਧੰਦਾ ਇੱਕ ਚਲਾਇਆ ਹੋਇਆ ਸੀ ਮਸ਼ੀਨ ਦਾ ਤਾਂ ਇਹਦੇ ਵਿੱਚ ਪਹਿਲਾਂ ਤਾਂ ਵੱਡੀ ਦਿੱਕਤ ਇਹ ਹੈ ਵੀ ਜਿਹੜਾ ਮਸ਼ੀਨ ਵਾਲਾ ਉਹਨੂੰ ਵੀ ਬਹੁਤ ਵੱਡੀ ਦਿੱਕਤ ਹੈ ਅਤੇ ਦੂਜੀ ਦਿੱਕਤ ਜਿਹੜੀ ਆ ਉਹ ਕਿਸਾਨ ਨੂੰ ਆ ਝੋਨਾ ਕਟਾਈ ਕਰਵਾਉਣ ਵਾਲੇ ਨੂੰ ਮੈਂ ਕਿਸਾਨ ਹੋ ਕੇ ਗੱਲ ਕਰਦਾ ਮਸ਼ੀਨ ਵਾਲਾ ਹੋ ਕੇ ਨਹੀਂ ਜਦੋਂ SMS ਲਾ ਕੇ ਮਸ਼ੀਨ ਸਾਡੇ ਕਟਾਈ ਕਰੂਗੀ ਵਣ 'ਚ ਤਾਂ ਸਾਡਾ ਜਿਹੜਾ ਹੈ 2 ਤੋਂ ਲੈ ਕੇ 4 ਕੁਇੰਟਲ ਦਾ ਨੁਕਸਾਨ ਹੋਣਾ ਤਾਂ 8,000 ਰੁਪਇਆ ਪ੍ਰਤੀ ਏਕੜ ਜਿਹੜਾ ਕਿਸਾਨ ਦਾ ਨੁਕਸਾਨ ਹੋ ਜਾਣਾ ਨੰਬਰ 2 ਸਰਕਾਰ ਨੇ ਪਰਾਲੀ ਨੂੰ ਅੱਗ ਨਹੀਂ ਲਾਉਣ ਦੇਣੀ ਤਾਂ ਜੇ ਅਸੀਂ SMS ਵਾਲੀ ਮਸ਼ੀਨ ਤੋਂ ਕਟਾਈ ਕਰਵਾਈ ਤਾਂ ਸਾਡੇ ਵਣ 'ਚ ਜਿਹੜੀ ਗੱਠ ਨਹੀਂ ਬਣੂਗੀ ਜੇ ਗੱਠ ਨਹੀਂ ਬਣੂਗੀ ਤਾਂ ਫਿਰ ਉਹਨਾਂ ਨੇ ਅੱਗ ਨਹੀਂ ਲਾਉਣ ਦੇਣੀ ਤਾਂ ਫਿਰ ਸਾਡੀ ਕਣਕ ਦੀ ਬਿਜਾਈ ਨਹੀਂ ਹੋਣੀ ਤਾਂ ਅਸੀਂ ਇਹ ਗੱਲ 'ਤੇ ਐਗਰੀ ਹੋਵਾਂਗੇ ਵੀ ਸਰਕਾਰ ਕੋਲ ਜਿੰਨਾ ਕੁ ਪ੍ਰਬੰਧ ਆ ਜਿੰਨੀਆਂ ਇਹ ਸਾਂਭ ਸੰਗ ਦੇ ਗੱਠਾਂ ਜਿਵੇਂ ਆਪਣੇ ਮੁਕਤਸਰ ਦੇ ਆ ਸਿਰਫ 2 ਪਾਵਰ ਪਲਾਂਟ ਆ 1 ਪਾਵਰ ਪਲਾਂਟ 20 ਤੋਂ 22 ਪਿੰਡਾਂ ਦੀ ਜਿਹੜੀ ਗੱਠ ਸਾਂਭਣ ਦੀ ਸਮਰੱਥਾ ਰੱਖਦਾ ਹੈ ਤਾਂ ਲਗਭਗ 50 ਪਿੰਡਾਂ ਦੀਆਂ ਗੱਠਾਂ ਹੀ ਇਹ ਸਾਂਭਣ ਦੀ ਸਮਰੱਥਾ ਰੱਖਦੇ ਇਸ ਤੋਂ ਵੱਧ ਮੁਕਤਸਰ 'ਚ ਗੱਠ ਸਾਂਭਣ ਦਾ ਕੋਈ ਪ੍ਰਬੰਧ ਨਹੀਂ ਤਾਂ ਜਿਹੜੀ ਬਾਕੀ ਰਹਿੰਦੀ ਪਰਾਲੀ ਆ ਉਹ ਮਜਬੂਰਨ ਕਿਸਾਨਾਂ ਨੂੰ ਅੱਗ ਲਾਉਣੀ ਪੈਣੀ ਆ ਕਿਉਂਕਿ ਸਰਕਾਰ ਨੇ ਕੋਈ ਹਕੀਕਤ ਤੌਰ 'ਤੇ ਗਰਾਊਂਡ ਲੈਵਲ 'ਤੇ ਆ ਕੇ ਸਰਚ ਹੀ ਨਹੀਂ ਕੀਤੀ ਵੀ ਮੁਕਤਸਰ ਜਿਹੜਾ ਸੇਮ ਦਾ ਏਰੀਆ ਇੱਥੇ ਪਰਾਲੀ ਵਿੱਚ ਵਾਹ ਕੇ ਕਦੇ ਵੀ ਜਿਹੜੀ ਹੈਗੀ ਇਹਦੇ 'ਚ ਖੇਤੀ ਨਹੀਂ ਹੋ ਸਕਦੀ ਅਗਲੀ ਕਣਕ ਨਹੀਂ ਹੋਣੀ ਅਸੀਂ ਬਾਈ ਡੀ ਸਾਹਿਬ ਨੂੰ ਇਸੇ ਗੱਲ ਵਾਸਤੇ ਮਿਲੇ ਸੀ ਵੀ ਸਾਡੇ ਕੰਬਾਈਨਾਂ ਵਾਲਿਆਂ ਦੇ ਉੱਤੇ ਜਿਹੜਾ SMS ਹੈ ਸਰਕਾਰ ਵੱਲੋਂ ਥੋਪਿਆ ਜਾ ਰਿਹਾ ਜਦੋਂ ਕਿ ਸਾਡੇ ਜਿਹੜੀ ਕਾਪੀ ਬਣੀ ਵੀ ਆ ਜਿਹਦਾ RC ਬਣੀ ਵੀ ਆ ਉਹ ਸਿਰਫ ਕਿ ਬਣੀ ਵੀ ਆ ਇਹਦੀ ਹਾਰਵੈਸਟਿੰਗ ਵਾਸਤੇ ਨਾ ਕਿ ਅਸੀਂ ਖੇਤ ਨੂੰ ਕੋਈ ਕਲਟੀਵੇਸ਼ਨ ਕਰਨ ਵਾਸਤੇ ਬਣਿਆ ਪਹਿਲਾਂ ਤੋਂ ਜਿਉਂ ਤੋਂ ਮਸ਼ੀਨਾਂ ਚੱਲੀ ਜਾਂਦੇ ਆ ਉਦੋਂ ਤੋਂ ਹਾਰਵੈਸਟਿੰਗ ਕਰਦੇ ਹੈਗੀਆਂ ਹੁਣ ਪੁਲਿਸ ਜਾ ਕੇ ਜਾਂ ਕੋਈ ਵੀ ਸਰਕਾਰੀ ਪ੍ਰਸ਼ਾਸਨ ਜਾ ਕੇ ਜਦੋਂ ਸਾਡੇ ਖੇਤ ਦੇ ਵਿੱਚ ਸਾਨੂੰ ਰੋਕਦਾ ਵੀ ਇਹਦੇ 'ਤੇ SMS ਨਹੀਂ ਲੱਗਿਆ ਅਸੀਂ ਇਹਨੂੰ ਨਹੀਂ ਚਲਾਉਣ ਦਿੰਦੇ ਜਿਹੜੀਆਂ ਸਰਕਾਰ ਨੇ ਸਾਨੂੰ ਗੱਠਾਂ ਵਾਸਤੇ ਮਸ਼ੀਨਾਂ ਦਿੱਤੀਆਂ 15-15-20 ਲੱਖ ਰੁਪਏ ਦੀਆਂ ਅਤੇ ਉਹ ਜਿਹੜੇ ਅਸੀਂ ਹੁਣ ਗੱਠਾਂ ਬਣਾ ਕੇ ਵੀ ਰੱਖਣਾ ਬਾਕੀ ਕੋਈ ਇਕੱਲਾ ਕਿਸਾਨ ਹੈ ਜਿਹੜਾ ਉਹ ਇਕੱਲਾ ਕਿਸਾਨ ਨਹੀਂ ਗਾ ਵਾਤਾਵਰਨ ਨੂੰ ਪ੍ਰਦੂਸ਼ਣ ਕਰਦਾ ਸਾਰੀ ਇੰਡਸਟਰੀ ਵੀ ਕਰਦੀ ਹੈ ਪਰ ਕਿਸਾਨ 'ਤੇ ਹਰੇਕ ਚੀਜ਼ ਨੂੰ ਥੋਪਿਆ ਜਾ ਰਿਹਾ ਕਿਸਾਨ ਨੂੰ ਖੇਤ ਦੇ ਵਿੱਚੋਂ ਬਾਹਰ ਕੱਢ ਖੇਤੀ ਬਿੱਲਾਂ ਦੇ ਵਿਰੋਧ ਦੇ ਵਿੱਚ ਜਿੱਥੇ ਇੱਕ ਪਾਸੇ ਕਿਸਾਨਾਂ ਵੱਲੋਂ ਅੱਜ ਤੋਂ ਰੇਲਵੇ ਲਾਈਨਾਂ 'ਤੇ ਬੈਠ ਕੇ ਅਣਮਿੱਥੇ ਸਮੇਂ ਦੇ ਲਈ ਰੇਲਾਂ ਰੋਕੀਆਂ ਗਈਆਂ ਉੱਥੇ ਹੀ ਪੂਰੇ ਪੰਜਾਬ ਦੇ ਵਿੱਚ ਹੁਣ ਰਿਲਾਇੰਸ ਦੇ ਪੈਟਰੋਲ ਪੰਪਾਂ ਦਾ ਘਿਰਾਓ ਕਰਕੇ ਬਾਈਕਾਟ ਵੀ ਕੀਤਾ ਜਾ ਰਿਹਾ ਇਸ ਲਈ ਸੰਗਰੂਰ ਦੇ ਲਹਿਰਾ ਗਾਗਾ ਵਿਖੇ ਇਲਾਕੇ ਦੇ ਕਿਸਾਨਾਂ ਵੱਲੋਂ ਰਿਲਾਇੰਸ ਪੰਪ ਦੀ ਘੇਰਾਬੰਦੀ ਕਰਕੇ ਬਾਈਕਾਟ ਕਰ ਦਿੱਤਾ ਜਿਸ ਦੇ ਕਾਰਨ ਰਿਲਾਇੰਸ ਪੰਪ ਸੁੰਨੇ ਨਜ਼ਰ ਆ ਰਹੇ ਨੇ ਅਤੇ ਇਸ ਦੇ ਮੁਲਾਜ਼ਮ ਵਿਹਲੇ ਬੈਠ ਕੇ ਸਮਾਂ ਗੁਜ਼ਾਰ ਰਹੇ ਨੇ ਇਸ ਮੌਕੇ ਖਾਸ ਗੱਲ ਇਹ ਦੇਖੀ ਗਈ ਕਿ ਕਿਸਾਨਾਂ ਦੇ ਨਾਲ ਨਾਲ ਬੱਚੇ ਵੀ ਇਸ ਘੇਰਾਬੰਦੀ ਦੇ ਨਾਲ ਸੀ ਅਤੇ ਨਾਲ ਹੀ ਬੱਚਿਆਂ ਨੇ ਵੀ ਪ੍ਰਦਰਸ਼ਨ ਦੇ ਵਿੱਚ ਹਿੱਸਾ ਲਿਆ ਇਸ ਮੌਕੇ ਬੱਚਿਆਂ ਨੇ ਆਖਿਆ ਕਿ ਸੰਘਰਸ਼ ਦੇ ਵਿੱਚ ਉਹ ਆਪਣੇ ਬਾਪੂ ਦਾ ਸਾਥ ਦੇਣ ਦੇ ਲਈ ਪਹੁੰਚੇ ਨੇ ਕਿਉਂਕਿ ਖੇਤੀ ਬਿੱਲਾਂ ਤੋਂ ਬਾਅਦ ਦਿੱਲੀ ਵਿਖੇ ਇਲਾਜ ਦੇ ਦੌਰਾਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਦਮ ਤੋੜ ਦਿੱਤਾ ਅਸੀਂ ਆਪਦੇ ਡੈਡੀ ਦੇ ਨਾਲ ਆਏ ਜੀ ਹੱਕਾਂ ਦੇ ਖਾਤਰ ਜਿਹੜੀ ਮੋਦੀ ਸਰਕਾਰ ਹੈ ਉਹ ਸਾਡੀਆਂ ਜ਼ਮੀਨਾਂ ਖੋਲ੍ਹ ਨੂੰ ਫਿਰਦੀ ਹੈ ਜੀ ਪਹਿਲਾਂ ਤਾਂ ਇਹਨਾਂ ਨੇ ਵਿਆਜ 'ਤੇ ਉਹਨਾਂ ਤੋਂ ਪੈਸੇ ਲੈ ਲਏ ਹੁਣ ਜਦੋਂ ਮੁੜਦੇ ਨਹੀਂ ਸਰਕਾਰ ਤੋਂ ਹੁਣ ਇਹ ਸਾਡੀਆਂ ਜ਼ਮੀਨਾਂ ਦੇਣ ਨੂੰ ਫਿਰਦੇ ਨੇ ਉਹ ਆ ਕੇ ਉਰੇ ਵੱਡੀਆਂ ਵੱਡੀਆਂ ਕੰਪਨੀਆਂ ਬਣਾਉਣਗੇ ਜੀ ਤਾਂ ਕਰਕੇ ਅਸੀਂ ਉਰੇ ਆਏ ਹਾਂ ਉਹ ਵੀ ਸਾਡੇ ਖਿਲਾਫ਼ ਨੇ ਬਿੱਲ ਜੀ ਜੇ ਉਹ ਲਾਗੂ ਹੋ ਗਏ ਤਾਂ ਜਿਹੜੀਆਂ ਆਪਣੀਆਂ ਘਰਾਂ ਵਾਲੀਆਂ ਮੋਟਰਾਂ ਨੇ 2-3 ਹਜ਼ਾਰ ਰੁਪਇਆ ਆਉਂਦਾ ਬਿੱਲ ਦਾ ਜੇ ਉਹਨਾਂ ਨੇ ਮੀਟਰ ਲਾ ਤੇ ਉਹ 20 ਹਾਊਸ ਪਾਵਰ ਦੀ ਮੋਟਰ ਦਾ ਬਿੱਲ ਆਇਆ ਕਰੂ 10-12 ਹਜ਼ਾਰ 2 ਮਹੀਨਿਆਂ ਦਾ ਤਾਂ ਕਿਸਾਨ ਕਿੱਥੋਂ ਭਰੂਗਾ ਜੀ ਜਿਹੜੇ ਇਹ ਮੰਡੀ ਬੋਰਡ ਤੋੜਦੇ ਨੇ ਪ੍ਰਾਈਵੇਟ ਵਾਲੇ ਤਾਂ 1,000-2,000 ਇਹ ਲਾਇਆ ਕਰਨਗੇ ਜੀ ਹੁਣ ਇਹ ਮੋਦੀ ਸਰਕਾਰ ਕਹਿੰਦੀ ਹੈ ਵੀ MSP ਨਹੀਂ ਤੋੜਦੇ ਇਹਨਾਂ ਦਾ ਕੀ ਪਤਾ ਤੋੜ ਦੇਣ ਜੀ ਉੱਤਰ ਪ੍ਰਦੇਸ਼ ਦੇ ਹਾਥਰਸ ਵਿਖੇ ਦਲਿਤ ਕੁੜੀ ਦੇ ਨਾਲ ਜ਼ਬਰ ਜਨਾਹ ਕਰਨ ਤੋਂ ਬਾਅਦ ਉਸਦੀ ਜੀਭ ਕੱਟ ਦਿੱਤੀ ਗਈ ਸੀ ਅਤੇ ਉਸਦੀ ਰੀੜ ਦੀ ਹੱਡੀ ਵੀ ਤੋੜ ਦਿੱਤੀ ਗਈ ਸੀ ਇਸ ਲੜਕੀ ਦੀ ਦਿੱਲੀ ਦੇ ਵਿਖੇ ਇਲਾਜ ਦੌਰਾਨ ਮੌਤ ਹੋ ਗਈ ਸੰਗਰੂਰ ਦੇ ਲਹਿਰਾ ਗਾਗਾ ਦੇ ਖਨੌਰੀ ਦੇ ਵਿਖੇ ਮ੍ਰਿਤਕ ਲੜਕੀ ਨੂੰ ਇਨਸਾਫ਼ ਦੇ ਲਈ ਮੰਗ ਉੱਠੀ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਅਤੇ ਆਂਗਨਵਾੜੀ ਵਰਕਰਾਂ ਨੇ ਇੱਕ ਕੈਂਡਲ ਮਾਰਚ ਕੱਢਿਆ ਅਤੇ ਉੱਤਰ ਪ੍ਰਦੇਸ਼ ਸਰਕਾਰ ਦੇ ਖਿਲਾਫ਼ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਲੋਕਾਂ ਨੇ ਮੁਲਜ਼ਮਾਂ ਨੂੰ ਫਾਂਸੀ ਦੇਣ ਦੀ ਮੰਗ ਕੀਤੀ ਉਸ ਨੂੰ ਇਨਸਾਫ਼ ਦਿਵਾਉਣ ਲਈ ਹੈ ਤੁਸੀਂ ਸਾਰੇ ਜਾਣਦੇ ਹੋ ਕਿ ਧੀਆਂ ਨੇ ਜਿਹੜੀਆਂ ਉਹ ਜਨਮ ਤੋਂ ਲੈ ਕੇ ਮਰਨ ਤੱਕ ਕਦੇ ਵੀ ਸੁਰੱਖਿਅਤ ਨਹੀਂ
फांसी की सज़ा नहीं दी गई। निर्भय कांड के 8 साल लगे ने, उस तो बाद दोषियों को सज़ा हुई है। पर बड़े दुख की गल है कि जिथे रीढ़ की हड्डी तोड़ी, बलात्कार किया और उत्थे की पुलिस ने कंप्लेंट दर्ज करने तो भी मना कर दिता। और जदों जागरूक लोग बाहर आए और मुकदमा दर्ज करने उन्होंने उपर दबाव पाया तो उसके विच लिखा रेप ही नहीं और उसका पोस्टमार्टम ना हो जाए। धी ने रात को दम तोड़ दिता सफदरजंग हस्पताल दे विच और रात के 3 बजे उसका संस्कार किया। उसके परिवार को जंगलों के विच बंद किया, परिवार के किसी भी बंदे उसके संस्कार के विच शामिल नहीं किया गया। जबकि हिंदू धर्म सूर्य उदय और सूरज छिपण तो बाद यह जड़ा संस्कार नहीं किया जाता। और साड़ी धी को श्रद्धांजलि देने लई इत्थे इकट्ठे होए हैं और इंसाफ की मंग करते हैं। साड़ी यही मंग है, यही इस प्रोग्राम के मंग है कि मनीषा के कातलों नू गोलियां दे नाल चौक दे विच मारिया जावे, यही साड़ी आखिरी मंग है। इन्नी गल कहना महाराज चाहुंदा। जय भीम जय। ਇਹ ਸੀ ਹੁਣ ਤੱਕ ਦੀਆਂ ਖਬਰਾਂ। ਇਸ ਬੁਲਟਨ ਦੇ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਧੰਨਵਾਦ।